अभी सुन रहे हो चावला न्यूज नेटवर्क टोरंटो CNN टोरंटो। बट सर वेलकम, स्वागत है TN, सत श्री अकाल। शुक्रिया जी, थोड़ी एक और मेरे वालों आप से सोते दर्शकों सच की हाल चाल, ठीक ठाक हो? बिल्कुल ठीक हूं। भाई राजवाणा की पटीशन से सुप्रीम कोर्ट ने फैसला पता लगा कि राखवा रखा, काफी रौला पै रहा कि जे उन्होंने छड़ दिता हड़कम मच जाएगा, पता नहीं की हो जाएगा, बला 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 बला। वो बलात्कार ही शायद कई बार आ चुका, कई बार जा चुका, इन्होंने ज्यादा नुकसान नहीं किया, संपत्ति का भी तो लोगों का भी। केंद्र सरकार अपने वादे तो मुकरी, की कहना चाहोगे? जिहड़ी गल भाई बलवंत सिंह राजवाले की आप थोड़ा जा पिछोकड़ जाइए जे, ते भाई राजवाला पुलिस का मुलाजम सीगा ते एक हिंदू लीडर का बकायदा तौर पर गनमैन, इहदी मुड़िया नाल गलबात कित्थों हुई? यह गलबात इत्थों हुई भी जिथे यह उस हिंदू लीडर दे जिहड़े सी प्रेस कोल देण जांदा सी, उत्थे मुंडे भी आके प्रेस कोल देण आउंदे सी, उथो ये आपस में मिले, उन्होंने फिर इन थोड़ा जा सिखाया पढ़ाया जिस पास का ध्यान स्पर्शी गया। एक कंपेंशन रिकॉर्ड दे आया सीगा नौकरी दे विच, इहदे फादर भी पुलिस दे विच। इस करके जो भाई राजवाला इस पास आ गया 1995 जो 31 अगस्त 1995 मुख्यमंत्री से अटैक होया, 17 बंदे निर्दोष नाल मारे गए, और इन्होंने मुड़के माफी मंगी सी बकायदा तौर पर कि असीं मारने चाहते साडी मजबूरी सी, असीं माफ करने दा प्रवान निर्दोषां दे बारे जी जी। हुण भाई राजवाले ने 1995 जदों इह फड़े गए ने, फड़े जाण तों बाद इहने अपना जुर्म खुद कबूलिया सी वी मैं इह कम कीता, जो ताडा कानून सजा दिंदा मैं भुगतणी पिया, बाकिया ने वकील किए सी, ना इन्हें कोई वकील किया सी, ना कोई दलील दिते सी, जदों भी जांदा सी अपने नारे मारदे जांदा सी इत्थे कचहरी ते नारे मारदा पासा, इहनूं फांसी सजा हो जांदी 2007 दे विच। 2010 दे विच जिहड़ा हाई कोर्ट आ उह इहदी फांसी बहाल रखदा बिलकुल हांजी। 2012 दे विच जिहड़ी इहदी मर्सी पटीशन हुंदी आ ਉਹਦੇ ਉੱਤੇ ਕਾਰਵਾਈ ਤੇ ਕਈ ਕਰਨੀ, ਇਹਨੂੰ ਫਾਂਸੀ ਦੀ ਸਜ਼ਾ ਦੇ ਤੇ ਵਾਰੰਟ ਜਾਰੀ ਹੋ ਜਾਂਦੇ। ਜਦੋਂ ਵਾਰੰਟ ਜਾਰੀ ਹੁੰਦੇ ਆ ਤੇ 31 ਮਾਰਚ 2012 ਨੂੰ ਫਾਂਸੀ ਲਾਉਣਾ ਹੁੰਦਾ ਤੇ 29 ਮਾਰਚ 2012 ਨੂੰ ਬਕਾਇਦਾ ਤੌਰ ਤੇ ਪੂਰਾ ਪੰਜਾਬ ਬੰਦ ਹੋ ਜਾਂਦਾ, ਜਿਹਦੇ ਵਿੱਚ ਥਾਂ ਥਾਂ ਤੇ ਮਜ਼ਾਰੇ ਹੁੰਦੇ ਆ, ਸਰਕਾਰ ਨੂੰ ਮਜਬੂਰ ਕਰ ਦਿੱਤਾ ਜਾਂਦਾ ਵਾ, ਤੇ ਜਿਹੜੀ ਸ਼੍ਰੋਮਣੀ ਕਮੇਟੀ ਹੱਥ ਤੇ ਅੱਤਰ ਕੇ ਬੈਠੀ ਸੀਗੀ ਜਿਹਨੇ ਇਹਨਾਂ ਦੀ ਕੋਈ ਮਦਦ ਨਹੀਂ ਕੀਤੀ, ਫਿਰ ਉਹ ਸਾਹਮਣੇ ਆਉਂਦੀ ਹੈ ਵੀ ਹੁਣ ਤਾਂ ਸਾਹਮਣੇ ਆਉਣਾ, ਪੂਰੇ ਲੋਕ ਗਾਲਾਂ ਕੱਢਦੇ ਹੈ ਪਿੱਛੇ, ਤੁਸੀਂ ਕਰਦੇ ਕੀ? ਬੱਟੀ ਸਾਹਿਬ ਇੱਕ ਮਿੰਟ ਹੋਲਡ ਰੱਖਿਓ। ਜਦੋਂ ਇਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਂਦੀ ਜਾਣ ਦੀ ਖਬਰ ਆਉਂਦੀ ਸੀਗੀ, ਉਸ ਜੇਲ੍ਹ ਸੁਪਰਡੈਂਟ ਨੇ ਵੀ ਜਿਸ ਤਰੀਕੇ ਦੇ ਨਾਲ ਜੋ ਆਪਣਾ ਐਕਸ਼ਨ ਲਿਆ ਸੀ, ਉਸ ਵਕਤ ਦੁਨੀਆ ਭਰ ਦੇ ਵਿੱਚ ਨਾ ਮਾਤਰ ਜਾਂ ਸੋਸ਼ਲ ਨੈਟਵਰਕ ਮੀਡੀਆ ਸੀ, ਨਾ ਮਾਤਰ। ਓਨਟੇਰੀਓ ਦੇ ਵਿੱਚ, ਮੈਂ ਓਨਟੇਰੀਓ ਦੀ ਗੱਲ ਕਰ ਰਿਹਾ, ਨੌਰਥ ਅਮਰੀਕਾ ਦੀ ਓਨਟੇਰੀਓ ਦੀ ਗੱਲ ਕਰ ਰਿਹਾ, ਨੌਰਥ ਅਮਰੀਕਾ ਦੇ ਵਿੱਚ ਵੀ ਚੰਦ ਰੇਡੀਓ ਪ੍ਰੋਗਰਾਮ ਸੀ ਜਿਨ੍ਹਾਂ ਦੇ ਵਿੱਚ ਵਾਹਿਦ ਰੰਗਲਾ ਪੰਜਾਬ ਨੇ ਕੇਸਰੀ ਲਹਿਰ ਇੱਕ ਜਿਹੜੀ ਇੱਥੇ ਰੈਲੀ ਹੋਈ ਸੀ ਉਹਦੀ ਫੁੱਲ ਪ੍ਰਮੋਸ਼ਨ ਕੀਤੀ ਸੀ, ਫੁੱਲ ਪ੍ਰਮੋਸ਼ਨ ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਡਰ ਤੋਂ, ਤੇ ਬਿਨਾਂ ਕਿਸੇ ਭੈ ਤੋਂ, ਤੇ ਬਿਨਾਂ ਕਿਸੇ ਪੈਸੇ ਤੋਂ। ਤੇ ਇੱਥੇ ਓਨਟੇਰੀਓ ਦੇ ਵਿੱਚ ਅੱਜ ਰੇਡੀਓ ਹੋਸਟ ਭਾਵੇਂ ਜੋ ਮਰਜ਼ੀ ਕਹੀ ਜਾਣ, ਸਾਡੇ ਕੋਲ ਆਉਣ ਦਾ ਰੈਕਰਡ ਆ, ਇੱਕ ਦੋ ਰੇਡੀਓ ਨੂੰ ਛੱਡ ਕੇ ਜਿਹੜੇ ਵਿਚਾਰੇ ਮਤਲਬ ਜ਼ੁਰਤ ਰੱਖਦੇ ਸਨ, ਉਹਨਾਂ ਨੇ ਕੇਸਰੀ ਰੈਲੀ ਦੀ ਜਿਹੜੀ ਇਨਫੋਰਮੇਸ਼ਨ ਦਿੱਤੀ ਸੀ ਤੇ ਮੋਕ ਮਾਰ ਜਾਂਦੀ ਸੀ ਦੁਨੀਆ, ਮੋਕ ਸਮਝਦੇ ਹੋ, ਮੋਕ ਮਾਰਨਾ, ਮੋਕ ਜਾਂ ਉਲਟਾ ਜਾਂ ਉਲਟੀ ਗੰਗਾ ਵਹਾਉਂਦੇ ਸੀ। ਪਰ ਅਸ਼ਕੇ ਜਾਈਏ ਉਹਨਾਂ ਲੋਕਾਂ ਦੀ, ਅੱਜ ਉਹੀ ਸਾਡੇ ਕੌਮ ਦੇ ਆਗੂ, ਕੌਮ ਦੇ ਜਹਿਰਦਾਰ ਤਲਵੇ ਵੀ ਚੱਟਦੇ ਨੇ ਉਹਨਾਂ ਰੇਡੀਓ ਟੈਲੀਵਿਜ਼ਨਾਂ ਵਾਲਿਆਂ ਦੇ, ਤੇ ਉਹਨਾਂ ਨੂੰ ਸਨਮਾਨ ਵੀ ਦਿੰਦੇ ਨੇ ਜਿਨ੍ਹਾਂ ਨੇ
उस वक्त भूमिका वह नहीं निभाई जी निभानी चाहिए सी, असी निभाई, असी इंफॉर्मेशन दिती क्योंकि साडा फर्ज सी, मीडिया का फर्ज होंदा इंफॉर्मेशन देना, तो इंफॉर्मेशन भी नहीं देंदे ही। तो अज साडी कौम दे ओ आगू, मैं क्यों बार बार कहना हुंदा कि सुचेत रहो इन्हां दोगलियां दे कोलों, नौजवान वर्ग नूं सुचेत करदा हुंदा हमेशा ही कि यह हाथी दे दंद खाण नूं कुछ होर जे, विखाउण नूं कुछ होर जे, इन्हां तों सुचेत रहो, इन्हां तों सुचेत रहो, सावधान रहो, इत्थों काम लवो, इन्हां दे मगर ला के काम ना लिओ। ਉਹ ਰੈਲੀ ਇੱਥੇ ਇੱਕ ਰੈਕਰਡ ਟੁੱਟ ਗਿਆ ਸੀਗਾ, ਰੈਕਰਡ ਜੀ ਜੀ, ਕੋਈ ਸੋਸ਼ਲ ਨੈਟਵਰਕ ਮੀਡੀਆ ਨਹੀਂ ਸੀ, ਕੋਈ ਕੁਛ ਨਹੀਂ ਸੀਗਾ, ਵਾਹਿਦ ਇੱਕ ਦੋ ਰੇਡੀਓ ਪ੍ਰੋਗਰਾਮ ਨੇ ਇਨਫੋਰਮੇਸ਼ਨ ਦਿੱਤੀ ਸੀਗੀ, ਅਤੇ ਉਹ ਰੈਲੀ ਦੇ ਚਰਚੇ ਅਜੇ ਵੀ ਹੁੰਦੇ ਨੇ। ਇਹ ਆ ਰੰਗਲਾ ਪੰਜਾਬ ਦਾ ਇੱਕ ਸਿਰਫ ਛੋਟਾ ਜਿਹਾ ਮੈਂ ਉਪਰਾਲਾ ਦੱਸਣਾ ਚਾਹੁੰਦਾ ਕਿ ਬਿਨਾਂ ਲਾਲਚ, ਬਿਨਾਂ ਡਰ, ਬਿਨਾਂ ਭੈ ਤੋਂ ਇਨਫੋਰਮੇਸ਼ਨ ਦਿੱਤੀ ਸੀ, ਅਤੇ ਸਾਡਾ ਵਿਰੋਧ ਵੀ ਹੋਇਆ ਸੀ। ਪਰ ਜਿਨ੍ਹਾਂ ਨੇ ਇਸ ਰੈਲੀ ਦਾ ਵਿਰੋਧ ਕੀਤਾ ਸੀ ਸਾਡੇ ਪੰਥਕ ਆਗੂ, ਉਹਨਾਂ ਦੇ ਤਲਵੇ ਚੱਟਦੇ ਮੈਂ ਵੇਖਦਾ, ਅਫਸੋਸ ਹੈ। ਤਾਂ ਕਰਕੇ ਕਹਿੰਦਾ ਹੁੰਦਾ ਕਿ ਸੁਚੇਤ ਰਹੋ, ਇਹ ਉਹ ਲੋਕ ਨੇ ਦੋਗਲੇ ਨੇ, ਇਹਨਾਂ ਦੇ ਦੰਦ ਕੁਝ ਹੋਰ ਨੇ ਖਾਣ ਲਈ ਅਤੇ ਵਿਖਾਉਣ ਲਈ ਕੁਝ ਹੋਰ ਨੇ। ਹਾਂਜੀ, ਤੁਸੀਂ ਆਪਣੀ ਗੱਲ ਪੂਰੀ ਕਰ ਸਕਦੇ ਚਾਵਲਾ ਸਾਹਿਬ। ਭਾਈ ਰਣਜੀਤ ਸਿੰਘ ਜੇਲ੍ਹ ਦੇ ਵਿੱਚ ਸੀਗੇ ਜੀ, ਤੇ ਮੈਂ ਇਹਨਾਂ ਨੂੰ ਜਾ ਕੇ ਮਿਲਿਆ, ਤੇ 99 ਜਿਹੜੀ ਇਲੈਕਸ਼ਨ ਹੁੰਦੀ ਹੈ ਤੇ ਕਾਫੀ ਲੋਕ ਜਿੱਤ ਜਾਂਦੇ, ਤੇ ਮੈਂ ਇਹਨਾਂ ਨੂੰ ਜਾ ਕੇ ਕਿਹਾ, ਮੈਂ ਕਿਹਾ ਭਾਈ ਸਾਹਿਬ ਹੁਣ ਆਪਾਂ ਠੇਕਾ ਰਹੇ ਜੇਲ੍ਹ ਦਾ ਦਿੰਦੇ, ਕਹਿੰਦੇ ਕਿਉਂ ਕੀ ਗੱਲ। ਮੈਂ ਕਿਹਾ ਲੋਕ ਇਲੈਕਸ਼ਨਾਂ ਜਿੱਤ ਕੇ ਬਾਹਰ ਆ ਰਹੇ ਆ ਤੇ ਤੁਸੀਂ ਅੰਦਰ, ਤੁਸੀਂ ਕੋਈ ਇਲੈਕਸ਼ਨ ਲੜਦੇ? ਪਹਿਲਾਂ ਤੋਂ ਥੋੜਾ ਜਿਹਾ ਮੁਸਕਰਾਇਆ, ਫਿਰ ਉਹ ਕਹਿੰਦਾ ਵੀ ਜਿਹੜੀ ਇਲੈਕਸ਼ਨ ਲੜਨੀ ਆ ਉਹ ਮੇਰੀ ਸੋਚ ਤੋਂ ਬਹੁਤ ਅੱਗੇ, ਮੈਂ ਇਸ ਇਲੈਕਸ਼ਨ ਨਹੀਂ ਲੜ ਸਕਦਾ, ਮੈਂ ਇਲੈਕਸ਼ਨ ਲੜਨੀ ਕੋਈ, ਮੈਂ ਬਾਹਰ ਆਵਾਂ ਨਾ ਮੌਕਰੀ ਗੱਲ। ਤੇ ਗੱਲ ਇਹ ਆ ਵੀ ਜਿਹੜੇ ਨਾ ਬੋਰਡ ਹਨੇਰੀਆਂ ਤੇ ਝੱਖੜਾਂ ਦੇ ਕੇ ਉਹੀ ਅੜਦੇ ਹੁੰਦੇ ਆ, ਬੂਝੇ ਨਹੀਂ ਅੜਦੇ ਹੁੰਦੇ, ਬਿਲਕੁਲ ਬੂਝੇ ਐ ਲਿਫਟ ਜਾਂਦੇ। ਮੈਂ ਹੋਰ ਇੱਥੇ ਦੱਸ ਦਵਾਂ, ਜਿੱਦਣ ਇਹਨਾਂ ਦੀ ਜੇਲ੍ਹ ਚਿੱਠੀਆਂ ਪੜ੍ਹ ਕੇ ਸੁਣਾਉਂਦਾ ਸੀ ਰੰਗਲਾ ਪੰਜਾਬ, ਜੇਲ੍ਹ ਚਿੱਠੀ ਵੱਡੀ ਵੱਡੀ ਲੰਬੀ ਲੰਬੀ ਚੌੜੀ ਚੌੜੀ ਆਉਂਦੀ ਸੀ, ਉਹ ਚਾਵਲਾ ਜਿੰਦਾ ਰਹਿ ਮਰਦਾਂ ਵਾਲੀ ਗੱਲ ਕਰਦਾ। ਜਿੱਦਣ ਇਹਨਾਂ ਨੇ ਆਪਣੇ ਮੂੰਹ ਬੋਲੀ ਭੈਣ ਨੂੰ, ਆਪਣਾ ਵੀ ਇੱਥੇ ਸਿੰਘ ਫਸੇ ਇੱਕ ਦੋ ਵਾਰੀ, ਮੂੰਹ ਬੋਲੀ ਭੈਣ ਨੂੰ ਚੋਣਾਂ ਲੜਾਈਆਂ, ਮੈਂ ਉਦੋਂ ਕਿਹਾ ਮੈਂ ਦਾਲ 'ਚ ਕੁਝ ਕਾਲਾ। ਅਤੇ ਜਿੱਦਣ ਜਥੇਦਾਰ ਸਾਹਿਬ ਸ਼੍ਰੋਮਣੀ ਅਕਾਲੀ ਦਲ ਦੇ ਇਸ਼ਾਰੇ ਦੇ ਉੱਤੇ ਜੇਲ੍ਹ ਦੇ ਵਿੱਚ ਇਹਨਾਂ ਨੂੰ ਖੰਡੇ ਬਾਟੇ ਦੀ ਪੌਲ ਚੁਕਾਉਣ ਗਿਆ ਸੀ, ਮੈਂ ਉਦੋਂ ਕਿਹਾ ਸੀ ਕਿ ਦਾਲ ਦੇ ਵਿੱਚ ਹੋਰ ਕੁਝ ਕਾਲਾ, ਉਦੋਂ ਮੇਰਾ ਡਟ ਕੇ ਵਿਰੋਧ ਹੋਇਆ। ਸਮੇਂ ਦੇ ਨਾਲ ਨਬਜ਼ ਨੂੰ ਪਛਾਣਨ ਵਾਲਾ ਰੰਗਲਾ ਪੰਜਾਬ ਉਦਣ ਵੀ ਨਿਰਪੱਖ ਸੇਵਾ ਕੀਤੀ ਸੀ, ਜਿੱਦਣ ਸਾਨੂੰ ਲੱਗਾ ਕਿ ਇਹ ਗੜਬੜ ਹੋ ਰਹੀ ਹੈ, ਚਿੱਠੀਆਂ ਕੌਣ ਲਿਖ ਕੇ ਦੇ ਰਿਹਾ, ਅਸੀਂ ਪੜ੍ਹ ਕੇ ਸੁਣਾ ਰਹੇ ਸੀ, ਉਦਣ ਤਾਂ ਚੰਗੇ ਸਾਂ। ਅਤੇ ਜਿੱਦਣ ਟਿੱਪਣੀ ਕੀਤੀ ਕਿ ਇਹਨਾਂ ਨੇ ਚੋਣ ਲੜ ਕੇ ਸਹੀ ਨਹੀਂ ਕੀਤਾ, ਭਾਵਾਂ ਕਿ ਆਪਾਂ ਇਹ ਗੱਲ ਕਹੀ ਸੀ ਉਦੋਂ ਵੀ ਜਦੋਂ ਸਰਦਾਰ ਜਸਵੰਤ ਸਿੰਘ ਖਾਲੜਾ ਦੀ ਧਰਮ ਪਤਨੀ ਪਹਿਲੀ ਵਾਰੀ ਚੋਣ ਹੋਏ ਸੀ, ਲਾਂਤਾਂ ਪਾਈਆਂ ਸੀ, ਖੰਡੂਰ ਸਾਹਿਬ ਵਾਲਿਆਂ ਨੇ ਵੀ ਮੁੱਲ ਨਹੀਂ ਪਾਇਆ ਸੀ, ਆਪਾਂ ਉਦਣ ਵੀ ਲਾਂਤਾਂ ਪਾਈਆਂ ਸੀ ਵੀ ਕੀ ਕੀ ਭਾਲਦੇ ਕੀ ਉਹ ਤੁਸੀਂ ਕੀ ਭਾਲਦੇ ਹੋ ਤੁਸੀਂ, ਹੈ ਨਾ, ਆਪਾਂ ਗੱਲ ਕੀਤੀ ਸੀ। ਖੈਰ, ਤੁਸੀਂ ਬੂਝਿਆਂ ਦੀ ਗੱਲ ਕੀਤੀ ਆ, ਆਪਾਂ ਖੜਨ ਵਾਲਿਆਂ ਦੇ ਵਿੱਚੋਂ ਖੜੇ ਹਾਂ। ਯਾਦ ਦਵਾ ਦਾਂ ਕਿ ਅੱਜ ਸੋਸ਼ਲ ਨੈਟਵਰਕ ਮੀਡੀਆ 26 ਸਾਲ ਦੀਆਂ ਪ੍ਰਾਪਤੀਆਂ ਦੇ ਵਿੱਚ ਇਹ ਵੀ ਇੱਕ ਪ੍ਰਾਪਤੀ ਹੈ ਕਿ ਇੱਥੇ ਉਸ ਰੈਲੀ ਦਾ ਜ਼ਿਕਰ ਕਰਨ ਤੋਂ ਵੀ ਮੋਕ ਮਾਰਦੇ ਸਨ ਸਿਰਫ ਵਾਹਿਦ ਇੱਕ ਦੋ ਰੇਡੀਓ ਨੇ ਜਿਨ੍ਹਾਂ ਨੇ ਇਨਫੋਰਮੇਸ਼ਨ ਦਿੱਤੀ ਸੀ। ਅਤੇ ਰੰਗਲਾ ਪੰਜਾਬ ਐਵਰੀ ਡੇ ਆਉਂਦਾ ਸੀ 2 ਘੰਟੇ, ਅਤੇ ਫੁੱਲ ਪਲੱਸ ਬੁਲਾਰਿਆਂ ਨੂੰ ਵੀ ਬੁਲਾਉਂਦੇ ਸਾਂ ਵੀ ਪਹੁੰਚੋ ਰੈਲੀ ਦੇ ਵਿੱਚ ਤਾਂ ਕਿ ਫਾਂਸੀ ਨਾ ਹੋਵੇ ਅਤੇ ਮਾਹੌਲ ਨਾ ਖਰਾਬ ਹੋਵੇ ਪੰਜਾਬ ਦਾ, ਜਿਹਦਾ ਡਰ ਸੀ। ਜਿਹਦੇ ਲਈ ਕੁਲਦੀਪ ਨਈਅਰ ਸਾਹਿਬ ਨੇ ਵੀ ਲਿਖਿਆ ਸੀਗਾ ਕਿ ਲਿਸਟ ਲੰਬੀ ਨਾ ਕਰੋ, ਯਾਦ ਹੈ ਤੁਹਾਨੂੰ, ਸ਼ਹੀਦਾਂ ਦੀ ਲਿਸਟ ਲੰਬੀ ਹੋਵੇ ਜੀ। ਜੇ ਕੁਲਦੀਪ ਨਈਅਰ ਨੂੰ ਸਨਮਾਨ ਮਿਲ ਸਕਦਾ ਹਿੰਦੁਸਤਾਨ ਦੇ ਵਿੱਚ, ਅਤੇ ਜੇ ਬਾਹਰ ਬੈਠਾ ਕੋਈ ਪੱਤਰਕਾਰ ਮੇਰੇ ਵਰਗਾ ਇਹ ਕਹਿ ਦੇ ਕਿ ਹਿੰਦੁਸਤਾਨ ਦੇ ਵਿੱਚ ਇਸ ਸ਼ਹਾਦਤ ਤੋਂ ਬਾਅਦ, ਭਾਈ ਰਾਜੋਣ ਦੀ ਸ਼ਹਾਦਤ ਤੋਂ ਬਾਅਦ ਲਿਸਟ ਲੰਬੀ ਹੁੰਦੀ ਹੈ ਸ਼ਹੀਦਾਂ ਦੀ, ਅਤੇ ਉਹ ਛੋਟੀ ਨਹੀਂ, ਉਹ ਵੀ ਓਨਾ ਹੀ ਮਹਿਣਾ ਰੱਖਦੀ ਹੈ। ਹਾਂਜੀ ਪਲੀਜ਼। ਉਹ ਫਿਰ ਕੀ ਹੋਇਆ ਜੀ, ਜਦੋਂ ਫਿਰ 29 ਤਰੀਕ ਨੂੰ ਪੰਜਾਬ ਬੰਦ ਹੁੰਦਾ, ਤੁਹਾਨੂੰ ਪਤਾ ਇੱਕ ਨੌਜਵਾਨ ਦੀ ਜਾਨ ਵੀ ਜਾਂਦੀ ਹੈ ਜੀ ਜੀ। ਰਾਜੋਵਾਲੀ ਦੀ ਫਾਂਸੀ ਤੇ ਚਲੋ ਉਸ ਤੋਂ ਬਾਅਦ ਜਿਹੜੀ ਉਹ ਰੁਕ ਲੱਗ ਜਾਂਦੀ, ਇੱਕ ਲਖਵਿੰਦਰ ਸਿੰਘ ਜਾਖੜ ਜਿਹੜੇ ਪਟਿਆਲਾ ਜੇਲ੍ਹ ਦੇ ਸੁਪਰਡੈਂਟ ਸੀਗਾ, ਉਹਨੂੰ ਕਿਹਾ ਗਿਆ ਸੀਗਾ ਵੀ ਤੂੰ ਅਕਸੈਪਟ ਨਹੀਂ ਕਰਨੇ, ਇੱਕ ਉਹਦੀ ਆਪਣੀ ਦ੍ਰਿੜਤਾ, ਇੱਕ ਬਕਾਇਦਾ ਤੌਰ ਤੇ ਸਰਕਾਰ ਦੀ ਸ਼ੈ। ਅੱਛਾ, ਜਿਹੜੀ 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 ਨੌਜਵਾਨ ਦੀ ਜਾਨ ਜਾਂਦੀ ਉਹ ਵੀ ਦੱਸਦੀ ਆਪਾਂ
ਗੁਰਦਾਸਪੁਰ ਦੇ ਵਿੱਚ ਜਿਹੜੀ ਜਾਣ ਜਾਂਦੀ ਹੈ ਉਹ ਜਸਪਾਲ ਸਿੰਘ ਚੌਰ ਸਿੱਧਵਾ ਸੀਗਾ ਜੀ। ਜਸਪਾਲ ਸਿੰਘ ਚੌਰ ਸਿੱਧਵਾ ਦਾ ਵੀ ਜ਼ਿਕਰ ਕਰਦੀ ਹੈ। ਕੱਲਾ ਕੱਲਾ ਮੁੰਡਾ ਸੀ, ਇੱਕ ਭੈਣ ਦਾ ਪੁੱਤ ਸੀ, ਸ਼ਰਿਆ ਮਾਰਿਆ ਸੀਗਾ, ਰਾਜੋਆਣਾ ਦੇ ਪਰਿਵਾਰ ਨੇ ਕਦੀ ਓਹਦਾ ਉਸ ਪਰਿਵਾਰ ਦਾ ਪਤਾ ਵੀ ਨੀ ਲਿਆ ਹੋਣਾ, ਮਾਫ ਕਰਨਾ, ਨਹੀਂ ਪਤਾ ਲਿਆਉਣਾ। ਮੈਨੂੰ ਯਾਦ ਆ ਉਹਨਾਂ ਦੀ ਬੇਟੀ ਜਿਹੜੀ ਮੇਰੇ ਕਾਲਜ ਪੜ੍ਹਦੀ, ਕਿੱਥੇ ਪੜ੍ਹਦੀ, ਫੀਸ ਸੀ 5 ਲੱਖ ਰੁਪਇਆ, ਤੇ ਇਹਨਾਂ ਨੂੰ ਮੈਂ ਕਿਹਾ ਮੱਕੜ ਸਾਹਿਬ ਨੂੰ, ਮੈਂ ਕਿਹਾ ਦੀ ਫੀਸ, ਕਹਿੰਦੇ ਅਸੀਂ ਦੇਵਾਂਗੇ। ਦਿੱਤੀ ਨਾ, ਉਹਦੇ ਫਾਦਰ ਤੇ ਉਹਦੀ ਮਦਰ ਜਿਹੜੇ ਸੀ ਮੈਨੂੰ ਮਿਲੇ ਜਦੋਂ ਦਰਬਾਰ ਚ ਮਿਲੇ, ਮੈਂ ਕਿਹਾ ਤੁਹਾਨੂੰ ਪੈਸੇ ਮਿਲੇ ਕਿ ਨਹੀਂ ਮਿਲੇ, ਕਹਿੰਦੇ ਨਹੀਂ। ਮੈਂ ਕੋਣੇ ਗੱਲ ਕਰ, ਉੱਥੇ ਮੱਕੜ ਸਾਹਿਬ ਜੀ, ਮੈਂ ਉਸ ਵੇਲੇ ਤਾਂ ਮੈਂ ਕਿਉਂ ਨੀ, ਤੁਸੀਂ ਵਾਅਦਾ ਕੀਤਾ ਸੀ, ਫਿਰ ਦਿੱਤੇ ਸੀ ਉਹਨਾਂ ਨੂੰ, ਮੈਨੂੰ ਯਾਦ ਨੀ ਗੱਲ ਕਹੀ ਸੀ, ਮਿਲ ਗਈ ਸਾਨੂੰ ਪੈਸੇ। ਚਲੋ ਚਲੋ, ਖੈਰ ਪੈਸੇ ਪੂਸੇ ਛੋਟੀ ਗੱਲ ਆ। ਹੁਣ ਚੌੜ ਸਿੱਧਵਾਂ ਦੀ ਡੈਥ ਹੋ ਗਈ, ਰਾਜੋਆਣਾ ਬਚ ਗਿਆ, ਲਖਵਿੰਦਰ ਸਿੰਘ ਜਾਖੜ ਨੇ ਕਹਿਤਾ ਜੀ ਇਹ ਮੇਰੀ ਜੇਲ੍ਹ ਦਾ ਕੇਸ ਨੀ, ਪੰਜਾਬ ਦਾ ਕੇਸ ਨੀ, ਚੰਡੀਗੜ੍ਹ ਦਾ ਜਾਓ, ਬੜੇ ਜੇਲ੍ਹ ਲੈ ਜਾਓ, ਫਾਂਸੀ ਲਾ ਲਓ। ਤਿੰਨ ਚਾਰ ਗੱਲਾਂ ਇਕੱਠੀਆਂ, ਇੱਕ ਪੰਜਾਬ ਬੰਦ ਹੋ ਗਿਆ, ਜਸਪਾਲ ਸਿੰਘ ਚੌੜ ਸਿੰਘ ਡੈਥ ਹੋ ਗਈ, ਤੀਜਾ ਨਈਅਰ ਸਾਹਿਬ ਨੇ ਲਿਖਤਾ ਵੀ ਸਿੱਖਾਂ ਦੇ ਸ਼ਹੀਦਾਂ ਦੀ ਕਤਾਰ ਨੂੰ ਹੋਰ ਲਵੇਰਾ ਨਾ ਕਰੋ, ਰਾਜੋਆਣਾ ਨੂੰ ਫਾਂਸੀ ਲਾ ਕੇ, ਉਹ ਇੱਕ ਨੀ ਕਈ ਖਬਰਾਂ ਚਾਰ ਕੀ ਕਰ ਸਕਦੇ। ਤੇ ਚੌਥਾ ਜਿਹੜਾ ਸੀ ਜਾਖੜ ਨੇ ਕਹਿ ਦਿੱਤਾ ਵੀ ਮੈਂ ਇਹਨੂੰ ਫਾਂਸੀ ਨਹੀਂ ਲਾ ਸਕਦਾ, ਇਹ ਮੇਰੇ ਪੰਜਾਬ ਦਾ ਕੇਸ ਨੀ, ਇਹ ਪੰਜਾਬ ਕੇਸ ਹੈ ਚੰਡੀਗੜ੍ਹ ਦਾ, ਡਿਊਟੀ ਦਾ, ਉੱਥੇ ਲੈ ਜਾਓ ਤੁਸੀਂ, ਚਲੋ ਉਹ ਵਾਰੰਟ ਕੈਂਸਲ ਹੋ। ਉਹ ਵਾਰੰਟ ਕੈਂਸਲ ਹੋਣ ਤੋਂ ਮਰਸੀ ਪਟੀਸ਼ਨ ਪੈਂਦੀ, ਮਰਸੀ ਪਟੀਸ਼ਨ ਦੇ ਉੱਤੇ ਵੀ ਉਦੋਂ ਦਾ 2012 ਤੋਂ ਲੈ ਕੇ ਹੁਣ ਤੱਕ ਫੈਸਲਾ ਨਹੀਂ ਹੋਇਆ ਸੀ। ਸੈਂਟਰਲ ਸਰਕਾਰ ਨੂੰ ਜਿਹੜੀ ਸੁਪਰੀਮ ਕੋਰਟ ਆ, ਇੱਕ ਨੀ 10 ਵਾਰੀ ਨੋਟਿਸ ਕਰ ਚੁੱਕੀ ਹੈ, 10 ਵਾਰੀ ਨੋਟਿਸ, ਹਰ ਵਾਰੀ ਇਹਨਾਂ ਦਾ ਵਕੀਲ ਜਿਹਦਾ ਟਾਈਮ ਲੈ ਆਉਂਦਾ, ਹਰ ਜਿਹਦਾ ਟਾਈਮ ਲੈ ਆਉਂਦਾ, ਜਦੋਂ ਟਾਈਮ ਲੈ ਆਉਂਦਾ ਵਾ, ਤੇ ਐਤਕੀ ਫਿਰ ਸੁਪਰੀਮ ਕੋਰਟ ਨੇ ਕਹਿਤਾ ਵੀ ਜੋ ਤੁਸੀਂ ਲਿਖ ਕੇ ਦੇਣਾ ਦੇ ਦਿਓ, ਫੈਸਲਾ ਛੱਪੇ ਕਰ ਲੈਣਾ। ਔਰ ਇਹਨਾਂ ਫਿਰ ਲਿਖ ਕੇ ਦਿੱਤਾ, ਜਿਹੜਾ 28 ਸਤੰਬਰ 2019 ਨੂੰ ਨੋਟੀਫਿਕੇਸ਼ਨ ਕੀਤਾ ਸੀ, ਜਿਹਦੇ ਵਿੱਚ ਲਿਖਿਆ ਗਿਆ ਸੀ ਕਿ ਬਕੈਦ ਤੌਰ ਤੇ ਆਹ 8 ਬੰਦੇ ਛੱਡੇ ਜਾਣਗੇ, ਤੇ ਆਹ ਸਰਾਜਵਾਲ ਦੀ ਫਾਂਸੀ ਦੀ ਸਜ਼ਾ ਜਿਹੜੀ ਉਮਰ ਕੈਦ ਚ ਤਬਦੀਲ ਕੀਤੀ ਜਾਂਦੀ। ਉਹ ਨੋਟੀਫਿਕੇਸ਼ਨ ਅੱਜ ਵੀ ਜਿਉਂਦਾ ਵਾ, ਉਸ ਨੋਟੀਫਿਕੇਸ਼ਨ ਸਰਕਾਰ ਮੁੱਕਰੀ ਆ, ਤੇ ਜਿਹੜੇ ਸਾਡੇ ਆ ਮਨਜਿੰਦਰ ਸਿੰਘ ਸਿਰਸੇ ਅਰਗੇ ਬੈਠੇ ਨੇ ਉੱਥੇ ਜੀ, ਮੈਂ ਤੇ ਚੱਲੇ ਗਿਆ ਬੀਜੇਪੀ, ਤੇ ਮੈਂ ਤੇ ਸਿੱਖਾਂ ਦੀ ਕਾਇਆ ਕਲਮ ਕਰ ਦੂੰਗਾ। ਇਕਬਾਲ ਸਿੰਘ ਵਾਲੇ ਜਿਹੜੇ ਕੱਲ ਤੱਕ ਬੀਜੇਪੀ ਨੂੰ ਗਾਲਾਂ ਕੱਢਦੇ ਸੀ, ਉੱਥੇ ਜਾ ਕੇ ਵੀ ਕਹਿੰਦੇ ਜੀ ਮੈਂ ਸਾਰੇ ਬੰਦੇ ਛਡਾ ਦੇਣੇ ਆ, ਕਿੱਥੇ ਨੇ ਹੁਣ, ਕਿਉਂ ਨੀ ਸਰਕਾਰ ਕੋਲੇ ਗਏ, ਪੁੱਛਦੇ ਜਾ ਕੇ ਉਹ ਮਨਿਸਟਰ ਨੂੰ ਕੀ ਕੀਤਾ ਤੁਸੀਂ। ਇਸ ਕਰਕੇ ਉਹਦੀ ਜਿਹੜਾ ਫੈਸਲਾ ਸੀ ਹੁਣ ਸੁਪਰੀਮ ਕੋਰਟ ਨੇ ਰੱਖ ਲਗਦਾ, ਤੇ ਮੈਨੂੰ ਉਮੀਦ ਆ ਵੀ ਉਹਦੀ ਫਾਂਸੀ ਦੀ ਸਜ਼ਾ ਉਮਰ ਕੈਦ ਚ ਤਬਦੀਲ ਸੁਪਰੀਮ ਕੋਰਟ ਕਰ ਦੇ ਜੀ। ਚਲੋ, ਜਿੱਥੇ ਤੱਕ ਮੈਨੂੰ ਆਸ ਜੀ। ਅੱਛਾ, ਅਗਲੀ ਖਬਰ ਤੇ ਆਪਾਂ ਜੇਕਰ ਵਧੀਏ ਤਾਂ ਅਜਨਾਲਾ ਮਾਮਲਾ ਠੰਡੇ ਬਸਤੇ ਚ ਪੈਂਦਾ ਨਜ਼ਰ ਨਹੀਂ ਆਉਂਦਾ, ਬਲਕਿ ਜਦੋਂ ਮੈਂ ਇਹ ਵੇਖਦਾ ਹਾਂ ਪੁਰਾਤਨ ਸਮੇਂ ਦੇ ਵਿੱਚ ਜਿਹੜਾ ਸਾਡਾ ਪੰਜਾਬ ਦਾ ਮਾਹੌਲ ਜਿਹੜਾ ਅਸੀਂ ਹੰਢਾਇਆ ਹੈ, ਉਹਦੇ ਮੈਨੂੰ ਹੁਣ ਨਾ ਜਿਹੜੀ ਬੈਕ ਫਲੈਸ਼ ਜਿਹੜੀ ਆ ਉਹ ਨਜ਼ਰ ਆਉਂਦੀ ਹੈ ਇਹਨਾਂ ਘਟਨਾਵਾਂ ਦੇ ਵਿੱਚ ਜੀ। ਪਰ ਉਦੋਂ ਯੁੱਗ ਕੁਝ ਹੋਰ ਸੀ, ਹੁਣ ਦਾ ਯੁੱਗ ਬਦਲ ਚੁੱਕਾ, ਉਦੋਂ ਇੰਨਾ ਇੰਟਰਨੈਟ ਜਾਂ ਸੋਸ਼ਲ ਨੈਟਵਰਕ ਮੀਡੀਆ ਨਹੀਂ ਸੀ, ਉਹ ਤਾਂ ਹੈ ਹੀ ਨਹੀਂ ਸੀ, ਕੈਮਰਾ ਤੇ ਟਾਵਾਂ ਟਾਵਾਂ ਹੁੰਦਾ ਸੀ, ਰੀਲਾਂ ਪਹਿਲਾਂ ਫੋਟੋ ਖਿੱਚਦੇ ਸੀ ਫਿਰ ਧੋਂਦੇ ਸੀ ਫਿਰ ਜਾ ਕੇ ਤੇ 2 ਹਫ਼ਤਿਆਂ ਪਿੱਛੋਂ ਫੋਟੋ ਮਿਲਦੀ ਸੀ, ਹਨਾ, ਉਹ ਵੀ ਚਾਅ ਨਾ ਵੇਖਣੀ। ਅੱਜ ਹਰ ਬੰਦੇ ਦੇ ਹੱਥ ਦੇ ਵਿੱਚ ਸੈੱਲ ਫੋਨ ਆ, ਸਮਾਰਟ ਫੋਨ ਆ, ਤੇ ਹਰ ਬੰਦਾ ਇਹ ਮੀਡੀਆ ਕਰਮੀ ਹੈ ਜੀ। ਅਜਨਾਲਾ ਮਾਮਲਾ ਮੈਨੂੰ ਜਿਹੜੀ ਬੈਕ ਫਲੈਸ਼ ਮੈਂ ਦੇਖ ਰਿਹਾ ਉਸ ਵਕਤ ਦੀਆਂ ਘਟਨਾਵਾਂ, ਉਦੋਂ ਵੀ ਜਦੋਂ ਮਾੜਾ ਮੋਟਾ ਕੋਈ ਜ਼ਰੂਰਤ ਰੱਖਦਾ ਸਰਪੰਚ ਜਿਹੜਾ ਸੀ ਮਤਲਬ ਥਾਣੇ ਆਉਂਦਾ ਸੀ, ਤੇ ਉਹਦੇ ਨਾਲ 10-20 ਬੰਦੇ ਹੁੰਦੇ ਸੀ, ਘਰਾਓ ਕਰਦੇ ਸੀ, ਤੇ ਜੇ ਕੋਈ ਮੁੰਡਾ ਇਨੋਸੈਂਟ ਹੁੰਦਾ ਸੀ ਤੇ ਛੱਡਣ ਲਈ ਮਜਬੂਰ ਵੀ ਕਰਦੇ ਸਨ, ਨਹੀਂ ਤਾਂ ਅਦਰਵਾਈਜ਼ ਬੁੱਚੜ ਲੈ ਹੀ ਜਾਂਦੇ ਸਨ ਜੀ। ਸਾਡੇ ਵੈਰੋਵਾਲ ਲੱਗਾ ਸੀ ਥਾਣੇ, ਓਂਕਾਰ ਸਿੰਘ ਸੀ, ਹਾਈ ਸਿੰਘ ਉਹਦਾ ਨਾਮ ਮੈਨੂੰ ਯਾਦ ਆ, ਉਹ ਕਿਹੋ ਜਿਹੀਆਂ ਘਟਨਾਵਾਂ ਭੁੱਲਦੀਆਂ ਨਹੀਂ ਹੁੰਦੀਆਂ। ਅੱਲੜ ਮੁੰਡਾ ਆਪਣੀ ਮਾਂ ਨਾਲ ਜਾ ਰਿਹਾ, ਜੇ ਉਹਨੇ ਪੱਗ ਸਜਾਈ ਆ ਜਾਂ ਗੋਲ ਕੇਸਰੀ ਸਜਾਈ ਹੋਈ ਆ, ਚੱਕ ਕੇ ਲੈ ਜਾਂਦਾ ਸੀ,
ਨਵਾ ਜੋੜਾ ਜਾ ਰਿਹਾ ਤਾਂ ਵੀ ਚੱਕ ਕੇ ਲੈ ਜਾਂਦਾ ਸੀ ਮੁੰਡੇ ਨੂੰ, ਜੇ ਭੈਣ ਨਾਲ ਭਰਾ ਜਾ ਰਿਹਾ ਤਾਂ ਵੀ ਚੱਕ ਕੇ ਲੈ ਜਾਂਦਾ ਸੀ, ਜਾਂਦਿਆਂ ਹੀ ਰੋਲ ਦਿੰਦਾ ਸੀ, ਇੰਨਾ ਕੁ ਰੋਲਦਾ ਸੀਗਾ ਵੀ ਛੱਡ ਖੜਾ ਦਿਉ। ਉੱਧਰੋਂ ਮਾਲ ਮੰਡੀ ਦਾ ਡਰ, ਬੁੱਚੜਖਾਨੇ ਦਾ, ਅਤੇ ਜੇ ਪੰਚ ਸਰਪੰਚ ਇਕੱਠੇ ਹੋ ਕੇ ਜਾਂਦੇ ਸੀ ਪਹਿਲਾਂ ਗਾਲਾਂ ਤੋਂ ਘੱਟ ਤਾਂ ਬੋਲਦਾ ਨਹੀਂ, ਅਤੇ ਜੇ ਉਹਦਾ ਸੌਦਾ ਤੈਅ ਹੋ ਜਾਂਦਾ ਸੀਗਾ ਤਾਂ ਉੰਨੇ ਕੁ ਪੈਸੇ ਉਸ ਵਕਤ 25-30 ਹਜ਼ਾਰ ਰੁਪਈਆ 2-4 ਕਿੱਲੇ ਵੇਚ ਕੇ ਮਹਾਂ ਮਿਲਦਾ ਸੀ। ਇੱਧਰੋਂ ਉੱਧਰੋਂ ਗਹਿਣਾ ਕੱਟਾ ਵੇਚ ਕੇ ਕੋਈ ਲੈ ਕੇ ਵੀ ਜਾਂਦਾ ਸੀ ਅਤੇ ਕਹਿੰਦਾ ਸੀ ਗਿੱਲੋਂ, ਕਹਿੰਦਾ ਮੇਰੇ ਘਰ ਵਾਲੇ BA ਕੀਤੀ ਹੈ, ਪੜ੍ਹੇ ਲਿਖੇ ਜੇ ਘੱਟ ਹੋਣਗੇ ਤਾਂ ਸੱਦ ਲਊ। ਇਹ ਵਰਲਡਿੰਗ ਸੁਣਾਈ ਗਈ ਆ, ਸੁਣੀ ਹੋਈ ਆ, ਅਤੇ ਜਿਹੜਾ ਉਹਦਾ ਅੰਤ ਹੋਇਆ ਸੀ ਉਹ ਵੀ ਰੱਬ ਜਾਣਦਾ ਹੁਣ ਉਹਦੇ, ਮਤਲਬ ਉਹ ਜਾਣਦੇ ਹੀ ਸਾਰੇ ਜਦੋਂ ਜਿਵੇਂ ਉਹਦਾ ਅੰਤ ਹੋਇਆ। ਇਹੋ ਜਿਹੇ ਹਾਲਾਤ ਵੇਖੇ, ਇਹੋ ਜਿਹੇ ਜ਼ਾਲਮ ਥਾਣੇਦਾਰ ਲਾ ਦਿੱਤੇ ਗਏ, ਇਹੋ ਜਿਹੇ ਮਾਹੌਲ ਸਨ, ਇਹੋ ਜਿਹਾ ਸਮਾਂ ਸੀ। ਅੱਜ ਉਹ ਸਮਾਂ ਭਾਵੇਂ ਨਹੀਂ ਹੈ, ਬਦਲ ਚੁੱਕਾ। ਹਰ ਬੰਦੇ ਦੇ ਹੱਥ ਦੇ ਵਿੱਚ ਮੋਬਾਈਲ ਫੋਨ ਹੈ, ਹਰ ਬੰਦਾ ਮੀਡੀਆ ਕਰਮੀ ਆ, ਹਰ ਬੰਦਾ ਖਬਰ ਮਿੰਟੋ ਮਿੰਟ ਹੀ ਬ੍ਰੌਡਕਾਸਟ ਕਰਦਾ। ਜਿਵੇਂ ਉਸ ਵਕਤ ਥਾਣੇ ਦੇ ਘਰਾਓ ਹੁੰਦੇ ਸਨ, ਮਾੜਾ ਮੋਟਾ ਚਲੋ ਹੁੰਦਾ ਸੀਗਾ, ਪਰ ਜਿਵੇਂ ਇਹ ਘਰਾਓ ਕੀਤਾ ਗਿਆ ਇਹ ਚਰਚਾ ਦੇ ਵਿੱਚ ਹੈ। ਅਜਨਾਲਾ ਮਾਮਲੇ ਦੇ ਬਾਅਦ ਜਿਹਦਾ ਡਰ ਸੀ, ਪੱਟੀ ਸਾਹਿਬ ਖਬਰ ਪੜ੍ਹ ਰਿਹਾ, ਖਬਰ ਪੜ੍ਹਨ ਤੋਂ ਬਾਅਦ ਤੁਹਾਨੂੰ ਸਵਾਲ ਕਰ ਰਿਹਾ ਕਿ CRPF ਅਤੇ RAF ਦੀਆਂ 50 ਕੰਪਨੀਆਂ ਪੰਜਾਬ ਭੇਜ ਦਿੱਤੀਆਂ, ਕਿਉਂਕਿ ਕੱਲ੍ਹ ਗ੍ਰਹਿ ਮੰਤਰਾਲੇ ਦੇ ਨਾਲ ਪੰਜਾਬ ਦੇ CM ਦੀ ਵੀ ਮੀਟਿੰਗ ਸੀ। ਕੀ ਕਹਿਣਾ ਚਾਹੋਗੇ? ਪਹਿਲੀ ਗੱਲ ਤੇ ਵੇਖੋ, ਇਹਦਾ ਮਤਲਬ ਜਿਹੜੀ ਪੰਜਾਬ ਪੁਲਿਸ ਆ ਉਹ ਨਖਿਤ ਸਭ ਤੋਂ। ਦੋ ਘਟਨਾਵਾਂ ਦਾ ਜ਼ਿਕਰ ਕਰੂ। ਜਿੱਦਣ ਸੂਰੀ ਨੂੰ ਗੋਲੀ ਵੱਜਦੀ ਹੈ ਤੇ ਸੂਰੀ ਦੀ ਗੋਲੀ ਵੱਜਣ ਤੋਂ ਬਾਅਦ ਉਹਦੇ ਕੋਲ 22+ ਸਿਕਿਉਰਿਟੀ ਦੀ ਇੱਕ ਵੀ ਗਨਮੈਨ ਨੀ ਲੱਭਦਾ। ਜਿੱਦਣ ਅਜਨਾਲੇ ਚ ਸੁੱਚਾ ਸਿੰਘ DSP ਦੀ ਕੁੱਟਮਾਰ ਹੁੰਦੀ ਹੈ, ਗਨਮੈਨ ਸਾਰੇ ਭੱਜਣ। ਇੰਨੀ ਕੁ ਸਾਡੀ ਪੁਲਿਸ ਜਿਹੜੀ ਉਹ ਬਹਾਦਰ ਰਹਿ ਗਈ। ਨਹੀਂ ਤੇ ਅੱਗੇ ਹੁੰਦਾ ਸੀ, ਨਹੀਂ ਬਈ ਪਹਿਲਾਂ ਸਾਡੇ ਬੋਸ ਨੂੰ, ਸਾਡੇ ਲੀਡਰ ਨੂੰ, ਸਾਡੇ ਆਗੂ ਨੂੰ, ਸਾਡੀ ਜਿਹੜੀ ਬਕਾਇਦਾ ਤੌਰ ਤੇ ਅਫਸਰ ਆ ਉਹਦੇ ਤੋਂ ਗੱਲ ਪੈ ਜਾਂਦੀ। ਉਹ ਸਿਰਫ ਲੋਕਾਂ ਨੂੰ ਡਰਾਉਣ ਵਾਸਤੇ ਨੇ, ਸਾਲਟਾ ਫਿਰ ਗੱਗੇ ਤੁਰਨਾ ਲੋਕਾਂ ਨੂੰ ਡਰਾਉਣਾ, ਬਾਕੀ ਕੁਛ ਨੀ। ਹੁਣ ਜਿਹੜੇ ਹਾਲਾਤ ਉਹ ਪੈਦਾ ਹੋ ਗਏ, ਉਹਦੇ ਖੁਫੀਆ ਰਿਪੋਰਟਾਂ ਨੇ ਪੰਜਾਬ ਦੇ ਹਾਲਾਤ ਖਰਾਬ ਹੋ ਰਹੇ, ਜਿਹਦੇ ਕਰਕੇ ਅਸੀਂ ਫੋਰਸ 50 ਕੰਪਨੀਆਂ ਭੇਜੀਆਂ ਖੁਫੀਆ ਰਿਪੋਰਟਾਂ। ਖਰਚਾ ਵੀ ਪੰਜਾਬ ਸਰਕਾਰ ਤੇ ਪੈਣਾ। ਬਿਲਕੁਲ ਪੰਜਾਬ ਸਰਕਾਰ ਤੇ ਪੈਣਾ ਵਾ। ਤੁਹਾਨੂੰ ਪਤਾ ਹੋਏਗਾ 1993 ਦੇ ਵਿੱਚ ਪੰਜਾਬ ਸਰਕਾਰ ਦਾ ਕਰਜ਼ਾ ਸਿਰਫ 5,000 ਕਰੋੜ ਰੁਪਇਆ ਸੀ, ਸਿਰਫ 5,000। ਤੇ ਉਸ ਟਾਈਮ ਦੇ ਉੱਤੇ ਜਿਹੜੇ ਪ੍ਰਧਾਨ ਮੰਤਰੀ ਸੀ ਨਰਸਿਮਹਾ ਰਾਓ, ਉਹ ਬਕਾਇਦਾ ਤੌਰ ਤੇ ਪਠਾਨਕੋਟ ਆਏ ਸੀ ਤੇ ਇੱਕ ਰੈਲੀ ਨੂੰ ਸੰਬੋਧਨ ਕਰਦਿਆਂ ਕਿਹਾ ਸੀ ਉਹਨਾਂ ਵੀ ਅਸੀਂ ਪੰਜਾਬ ਦਾ ਅੱਤਵਾਦ ਵਾਲਾ ਖਰਚਾ ਜਿਹੜਾ ਕਰਜ਼ਾ ਵਾ ਉਹ ਮਾਫ ਕਰਨ ਦਾ ਫੈਸਲਾ ਕੀਤਾ। ਗੁਜਰਾਲ ਸਾਹਿਬ ਵੀ ਬਾਅਦ ਦੇ ਵਿੱਚ ਤੇ ਬੜੀਆਂ ਤਾੜੀਆਂ ਵੱਜੀਆਂ ਸੀ ਤੇ ਬੜਾ ਕੁਛ ਹੈ, ਜਕਾਰੇ ਵੱਜੇ ਸੀ ਜਦੋਂ ਮੁੱਖ ਮੰਤਰੀ ਸਾਹਿਬ ਗਏ ਸੀ ਬੇਅੰਤ ਸਿੰਘ ਹੋਰੀ ਵੀ ਸਾਡਾ ਉਹ ਕਰਜ਼ਾ ਮਾਫ ਕਰ ਦਿਓ ਜੀ ਤੁਸੀਂ। ਉਹ ਕਹਿੰਦਾ ਫੈਸਲਾ ਹੀ ਕੀਤਾ ਨਾ, ਅਜੇ ਮਾਫ਼ ਨੀ ਕੀਤਾ ਨਾ, ਬਿਲਡਿੰਗ ਵੇਖ ਲਓ, ਫੈਸਲਾ ਹੀ ਕੀਤਾ ਨਾ, ਮਾਫ਼ ਨੀ ਕੀਤਾ ਅਜੇ। ਤੇ ਗੁਜਰਾਲ ਸਾਹਿਬ ਨੇ ਕੁਝ ਕਿਸ਼ਤਾਂ ਵਾਪਸ ਕੀਤੀਆਂ ਸੀ ਕਰਜ਼ੇ ਦੀਆਂ, ਜਿਹੜਾ ਅਸੀਂ ਵਿਆਜ ਦਿੰਦੇ ਬਾਕੀ ਕੁਛ ਨੀ ਸੀ ਕੀਤਾ। ਉਸੇ ਨੇ ਡਾਕਟਰ ਮਨਮੋਹਨ ਸਿੰਘ ਦੇ ਉੱਤੇ ਕੁਛ ਕਰਜ਼ੇ ਦੀਆਂ ਜਿਹੜੀ ਸੀ ਕਰਜ਼ੇ ਦੀ ਕਿਸ਼ਤਾਂ ਮਾਫ਼ ਹੋਈਆਂ ਸੀ, ਬਾਕੀ ਕੁਛ ਨੀ ਸੀ ਹੋਇਆ, ਕਰਜ਼ਾ ਮਾਫ਼ ਨੀ ਸੀ ਹੋਇਆ। ਹੁਣ ਜਿਹੜਾ ਉਹ ਕਰਜ਼ਾ ਚੜਿਆ ਵਾ ਉਹ ਨੈਸ਼ਨਲ ਸਿਕਿਉਰਿਟੀ ਦਾ ਮਾਮਲਾ ਸੀ, ਬਿਲਕੁਲ ਬਿਲਕੁਲ, ਨਾ ਕਿ ਇਕੱਲੇ ਪੰਜਾਬ ਦਾ ਮਾਮਲਾ ਸੀਗਾ। ਜੇ ਬਾਕੀ ਸਟੇਟਾਂ ਦਾ ਤੁਸੀਂ ਛੱਤੀਸਗੜ੍ਹ ਦਾ ਪਾ ਸਕਦੇ ਹੋ, ਸਿੱਕਮ ਦਾ ਪਾ ਸਕਦੇ ਹੋ, ਅਸਾਮ ਦਾ ਪਾ ਸਕਦੇ ਹੋ, ਨੈਸ਼ਨਲ ਸਿਕਿਉਰਿਟੀ ਕਰਕੇ ਉੱਥੇ ਨਹੀਂ ਪਾਇਆ ਜਾਂਦਾ ਉਹਨਾਂ ਦੇ ਭਾਰ, ਤੇ ਪੰਜਾਬ ਤੇ ਕਿਉਂ? ਪੰਜਾਬ ਤੇ ਕਿਉਂ? ਤੇ ਪੰਜਾਬ ਨੂੰ ਬਰਬਾਦ ਕਰਨ ਦਾ ਤਰੀਕਾ ਨਾ, ਬਰਬਾਦ ਕਰੋ ਪੰਜਾਬ ਨੂੰ, ਕਿਉਂ ਸਕਦਾ? ਬਿਲਕੁਲ ਬਿਲਕੁਲ। 5,000 ਤੋਂ 83 ਲੱਖ ਕਰੋੜ ਤੇ ਪਹੁੰਚ ਗਏ ਉਹ ਕਰਜ਼ੇ, ਵੱਧਦਾ ਵੱਧਦਾ ਕਿੱਥੇ ਪਹੁੰਚ ਗਿਆ? ਕਿੱਥੇ ਪਹੁੰਚ ਗਿਆ? ਇਸ ਕਰਕੇ ਜੇ ਮੁੱਖ ਮੰਤਰੀ ਸਾਹਿਬ ਗਏ ਨੇ, ਅਸੀਂ ਪੰਜਾਬ ਦੇ ਲੋਕ ਤਾਂ ਕਹਿੰਦੇ ਭਾਈ ਪੰਜਾਬ ਦੇ ਜਿਹੜੇ ਆ ਪਾਕਿਸਤਾਨ ਦਾ ਵਪਾਰ ਸਮਝਿਆ ਕਰੋ। ਕਈ ਸਾਡੇ ਜਿਹੜੇ ਐਕਟਰ ਨੇ ਉਹ ਕਹਿ ਚੁੱਕੇ ਨੇ ਕਿ ਭਾਈ ਪੰਜਾਬ ਜਾਂ ਪਾਕਿਸਤਾਨ ਦਾ ਵਪਾਰ ਸ਼ੁਰੂ ਕਰੋ, ਪੰਜਾਬ ਦੇ ਪਾਕਿਸਤਾਨ ਦੀ ਭੁੱਖ ਮਰੀ ਆ, ਸਾਨੂੰ ਉਹਦੀ ਇਸ ਵੇਲੇ ਬਾਂਹ ਫੜਨੀ ਚਾਹੀਦੀ ਆ, ਕਿਉਂ ਨੀ ਕਰਦੇ ਤੁਸੀਂ? ਡਾਕਟਰ ਮਨਮੋਹਨ ਸਿੰਘ ਨੇ ਜਿਹੜਾ ਸੀ ਉਹ ਪਹਿਲਾਂ 50 ਚੀਜ਼ਾਂ ਸ਼ੁਰੂ ਕੀਤਾ, ਮੁੜ ਕੇ ਜਦੋਂ ਉਹ ਗਏ ਨੇ 300 ਚੀਜ਼ਾਂ ਦਾ ਆਦਾਨ ਪ੍ਰਦਾਨ ਪਾਕਿਸਤਾਨ ਹੁੰਦਾ ਸੀਗਾ,
ट्रक ਆਉਂਦੇ ਸੀ ਜਾਂਦੇ ਸੀ ਉਧਰ ਜਾਂਦੇ ਸੀ ਉਧਰ ਆਉਂਦੇ ਸੀ ਚੱਲਦਾ ਸੀ ਕੰਮ ਉਹਨਾਂ ਦਾ ਇਹਨਾਂ ਨੇ ਤੁਸੀਂ ਜਦੋਂ ਪਾਕਿਸਤਾਨ ਨੂੰ ਬਰਬਾਦ ਕਰ ਦਿਓ ਪਾਕਿਸਤਾਨ ਨੂੰ ਬਰਬਾਦ ਕਰਨ ਦੇ ਨਾਲ ਪੰਜਾਬ ਨੂੰ ਤਾਂ ਬਚਾ ਲਓ ਜੇ ਪੰਜਾਬ ਬਰਬਾਦ ਹੋ ਗਿਆ ਤੇ ਹਿੰਦੁਸਤਾਨ ਬਰਬਾਦ ਹੋਣਾ ਤੇ ਪ੍ਰਧਾਨ ਮੰਤਰੀ ਸਾਹਿਬ ਤੇ ਗ੍ਰਹਿ ਮੰਤਰੀ ਸਾਹਿਬ ਤੁਹਾਡੇ ਆਪਣੇ ਭਾਸ਼ਣ ਨੇ ਇਹ ਆਪਣੇ ਕੋਲ ਨੀ ਕਹਿ ਰਹੇ ਤੁਸੀਂ ਆਪਣੇ ਭਾਸ਼ਣ ਚ ਇੰਨੀ ਗੱਲ ਕਹੀ ਹੈ ਵੀ ਪੰਜਾਬ ਦੇ ਨਾਲ ਦੇਸ਼ ਦੀ ਖੜਕ ਪੂਜਾ ਵਾ ਇਹਨੂੰ ਬਚਾਉਣਾ ਬਹੁਤ ਜ਼ਰੂਰੀ ਆਹ ਤੁਸੀਂ ਬਚਾਉਣ ਦੀ ਗੱਲ ਨੀ ਕਰ ਰਹੇ ਜੇ ਵਾਕਿਆ ਬਚਾਉਣਾ ਵਾ ਤੇ ਪਹਿਲਾਂ ਤੇ ਇਹਨਾਂ ਦੇ ਕਰਜ਼ੇ ਸਾਡੇ ਮਾਫ਼ ਕਰੋ ਜਿੰਨੇ ਵੀ ਹੁਣ ਤੱਕ ਦੇ ਹੈਗੇ ਆ ਤੇ ਫਿਰ ਤੇ ਪੰਜਾਬ ਬਾਜੂ ਤੇ ਨਹੀਂ ਤੇ ਪੰਜਾਬ ਦੀ ਹਾਲਤ ਜੋ ਹੈਗੀ ਉਹ ਤੁਹਾਡੇ ਸਾਹਮਣੇ ਆ ਜੰਮੂ ਕਸ਼ਮੀਰ ਨੂੰ ਭੈੜੀ ਹਾਲਤ ਹੋ ਗਈ ਪੰਜਾਬ ਦੀ ਇਸ ਕਰਕੇ ਰਾਜੋਆਣੇ ਦੇ ਮਾਮਲੇ ਤੇ ਆਪਾਂ ਗੱਲ ਕਰਦੇ ਸੀ ਰਾਜੋਆਣੇ ਦੇ ਮਾਮਲੇ ਤੇ ਇਹ ਮੈਨੂੰ ਉਮੀਦ ਹੈ ਕਿ ਇਹ ਬਕਾਇਦਾ ਤੌਰ ਤੇ ਉਹਦੀ ਜਿਹੜੀ ਉਹ ਫਾਂਸੀ ਸੇ ਮਾਫ਼ ਹੋ ਜਾਊਗੀ ਤੇ ਜਿਹੜੀਆਂ 50 ਕੰਪਨੀਆਂ ਆਈਆਂ ਵਾ ਇਹਨਾਂ ਦਾ ਰੋਜ਼ ਦਾ ਖਾਣ ਦਾ ਖਰਚਾ ਪੀਣ ਦਾ ਖਰਚਾ ਰਹਿਣ ਦਾ ਖਰਚਾ ਵਰਗੀ ਸਾਰਾ ਖਰਚਾ ਸਾਡੇ ਤੇ ਪੈਣਾ ਬਿਲਕੁਲ ਮੈਂ ਪਹਿਲਾਂ ਕਹਿ ਦਿੱਤਾ ਕਿਉਂਕਿ ਉਹੀ ਪੱਤਰਕਾਰ ਇਹ ਖਬਰ ਨੂੰ ਚੱਕੂਗਾ ਨਹੀਂ ਤਾਂ ਇਹ ਆ ਗਿਆ ਜੀ 50 ਕੰਪਨੀਆਂ ਖਬਰ ਬੱਲੇ ਬੱਲੇ ਲੈ ਲਾ ਕਰਨਗੇ ਵੇਖਿਓ ਤੁਸੀਂ ਹਾਂਜੀ ਮਾਈਕ ਤੇ ਥੁੱਕਾ ਮਾਰਨ ਵਾਲੇ ਉਹਨਾਂ ਨੂੰ ਪਤਾ ਹੀ ਨਹੀਂ ਆ ਕਿ ਖਰਚਾ ਪੰਜਾਬ ਦੇ ਸਿਰ ਤੇ ਪਹਿਲਾਂ ਵੀ ਪੈ ਚੁੱਕਾ ਤੇ ਹੁਣ ਫਿਰ ਇਹੀ ਖਰਚਾ ਜਿਹੜਾ ਪੰਜਾਬ ਦੇ ਉੱਤੇ ਪੈਣਾ ਆ ਇਹ ਜਿਹੜੀਆਂ 50 ਕੰਪਨੀਆਂ ਜੇਕਰ ਪੰਜਾਬ ਦੇ ਵਿੱਚ ਰਹਿੰਦੀਆਂ ਨੇ ਇਹਨਾਂ ਨੇ ਹਗਣਾ ਖਾਣਾ ਪੀਣਾ ਮੀਣਾ ਸਾਰਾ ਕੁਝ ਇੱਥੋਂ ਅਤੇ ਖਰਚਾ ਵੀ ਉਲਟਾ ਤੁਹਾਡੀਆਂ ਜੁੱਤੀਆਂ ਅਤੇ ਤੁਹਾਡਾ ਸਿਰ ਹੋਣਾ ਜਿਹੜੇ ਆ ਪੱਤਰਕਾਰਾਂ ਨੇ ਐਵੇਂ ਜਣੇ ਖਣੇ ਦੇ ਮੂੰਹ ਦੇ ਅੱਗੇ ਮਾਈਕ ਉਹ ਕੀ ਕਹੋਗੇ ਜੀ ਉਹਨਾਂ ਕਹਿਣਾ ਬੜਾ ਵਧੀਆ ਹੋਇਆ ਜੀ ਬੜਾ ਵਧੀਆ ਹੋਇਆ ਜੀ ਇਹਨਾਂ ਦੀ TRP ਵੱਧ ਜਾਣੀ ਦੈਟਸ ਇਟ ਨਸ਼ੇ ਦਾ ਨਾਸ਼ ਕਰਨ ਲਈ ਪੰਜਾਬ ਪੁਲਿਸ ਨੇ ਸ਼ੁਰੂ ਕੀਤਾ ਓਪਰੇਸ਼ਨ ਮੁਖਬਰ ਵਾਹ ਉਸ ਤੋਂ ਪਹਿਲਾਂ ਕਾਲ ਲੈ ਲਈਏ 30 ਸੈਕਿੰਡ ਵਾਸਤੇ ਵੈਲਕਮ ਜੀ ਹਾਂਜੀ ਪੱਟੀ ਸਾਹਿਬ ਟਾਲ ਸਾਹਿਬ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਪੱਟੀ ਸਾਹਿਬ ਆਪਣੇ ਕਾਨੂੰਨ ਤਾਂ ਹੈ ਨਾ ਵੀ ਇੱਕ ਜੁਰਮ ਵਾਸਤੇ ਇੱਕੋ ਹੀ ਸਜ਼ਾ ਮਿਲ ਸਕਦੀ ਹੈ ਜੀ ਦੋ ਵਾਰੀ ਤਾਂ ਇੱਕ ਜੁਰਮ ਵਾਸਤੇ ਤੇ ਜਾ ਸਕਦੀ ਦੇਖੋ ਰਾਜਾਣਾ ਨੂੰ ਇਹਨੂੰ ਸਜ਼ਾ ਹੋਈ ਸੀ ਫਾਂਸੀ ਦੀ ਜਿਹਨਾਂ ਜਿਹਨਾਂ ਉਮਰ ਕੈਦ ਵਾਸਤੇ ਕੱਟਦਾ ਉਹਦੀ ਸਜ਼ਾ ਕੱਟ ਚੁੱਕਾ ਹੈ ਕਿਸੇ ਨੇ ਅਜੇ ਤੱਕ ਸੋਚਿਆ ਨੀ ਸਾਡੇ ਵਕੀਲਾਂ ਨੇ ਜਾਂ ਅਕਾਲੀਆਂ ਨੇ ਕੋਈ ਨੇ ਸੋਚਿਆ ਨੀ ਵੀ ਇਹਦੇ ਵਾਸਤੇ ਦੇ ਦਿੰਦੇ ਐਪਲੀਕੇਸ਼ਨ ਪੰਜਾਬ ਵੱਲੋਂ ਜਾਂ ਪ੍ਰਾਈਵੇਟ ਸੰਸਥਾ ਦੇਣ ਦੀ ਇਹ ਕਰਨੇ ਨੀ ਚਾਹੁੰਦੇ ਜਿਹੜਾ ਹੋਰ ਵੀ ਮੇਰਾ ਖਿਆਲ ਸੈਂਟਰ ਦਾ ਕੁਛ ਲਿਖਿਆ ਅੱਛਾ ਦੂਜਾ ਸਵਾਲ ਜਿਹੜਾ ਤੁਸੀਂ ਹੋਰ ਕਰਦੇ ਸੀ ਡਿਸਕਸ ਵੀ ਜਿਹੜੀਆਂ 50 ਕੰਪਨੀਆਂ ਸੱਦੀਆਂ ਨੇ ਦੇਖੋ ਐਕਸ਼ਨ ਤੇ ਇਹਦੇ ਤੇ ਜ਼ਰੂਰ ਹੋਏਗਾ ਵਰਤਪਾਲ ਤੇ 100% ਐਵੇਂ ਸ਼ੋਰ ਬਾਕੀ ਤੁਸੀਂ ਜਾਣਦੇ ਹੋ ਉੱਥੇ ਚੰਗੀ ਤਰ੍ਹਾਂ ਜੀ ਜੀ ਬਿਲਕੁਲ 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 ਤੁਹਾਨੂੰ ਪਤਾ ਇੰਟਰਨੈਸ਼ਨਲ ਵੀ ਕੰਟਰੀ ਦੀ ਇੱਕ ਅੰਮ੍ਰਿਤਸਰ ਇੰਟਰਨੈਸ਼ਨਲ ਹੋ ਰਹੀ ਹੈ ਇੱਕ ਤਾਂ ਉਹ ਬਹੁਤ ਵੱਡੀ ਜੇ ਉਹਦੇ ਚ ਕੋਈ ਗੜਬੜ ਹੁੰਦੀ ਹੈ ਤਾਂ ਨੈਚੁਰਲੀ ਆ ਸਾਰੇ ਹਿੰਦੁਸਤਾਨ ਦਾ ਬੜਾ ਨੁਕਸਾਨ ਹੋਏਗਾ ਦੂਜਾ ਹੋਲਾ ਵਾਲਾ ਆ ਰਿਹਾ ਇਹ ਦੋ ਪੱਖਾਂ ਨੂੰ ਮੁੱਖ ਰੱਖ ਕੇ 6 ਤੋਂ ਲੈ ਕੇ 16 ਤੱਕ ਸੱਦਿਆ ਗਿਆ ਉਹਨਾਂ ਨੂੰ ਇਸ ਕਰਕੇ ਜੇ ਸੋਚਦੇ ਹੋ ਵੀ ਤੁਸੀਂ ਸਿਰਫ ਇਸ ਕਰਕੇ ਸਾਡੇ ਖਰਚਾ ਜ਼ਰੂਰ ਪੰਜਾਬ ਤੇ ਪੈਣਾ ਕਿਉਂਕਿ ਕੋਈ ਵੀ ਜਿਹੜੀ ਸਿਕਿਉਰਿਟੀ ਜਾਂਦੀ ਹੈ ਸੜਕਾਂ ਉੱਤੇ ਪੈਂਦਾ ਤੁਸੀਂ ਪਹਿਲੀ ਖਬਰ ਬਾਰੇ ਐਨਾਲਿਸਿਸ ਦਿਓ ਆਪਣਾ ਪਲੀਜ਼ ਜਿਹੜੀ ਗੱਲ ਤੁਸੀਂ ਰਾਜੋਣੀ ਦੀ ਗੱਲ ਕੀਤੀ ਹੈ ਜੀ ਪਹਿਲੀ ਗੱਲ ਤੇ ਉਹਦੀ ਫਾਂਸੀ ਜੇ ਚੇਂਜ ਨਹੀਂ ਹੋਈ ਜੇ ਤੇ ਉਹਦੀ ਫਾਂਸੀ ਉਮਰ ਕੈਦ ਚ ਤਬਦੀਲ ਹੋ ਜਾਂਦੀ ਹੈ ਤੇ ਫਿਰ ਉਹਦੀ ਰਿਹਾਈ ਵੀ ਹੋ ਜਾਏਗੀ ਉੱਥੇ ਵਕੀਲ ਨੇ ਪਹਿਲੀ ਚ ਲਈ ਆ ਮੁਕਲ ਪੁਰੋਹਿਤ ਜੀ ਕਹਿੰਦਾ ਜੀ ਵੇਖੋ ਇਹਦੀ ਫਾਂਸੀ ਦਾ ਫੈਸਲਾ ਤੁਸੀਂ ਨਹੀਂ ਕਰਨਾ ਤੇ ਉਹਨੂੰ ਪਰੋਲ ਦਿਓ ਇਹਦਾ ਹੱਕ ਬਣਦਾ 28 ਸਾਲ ਤੋਂ ਜੇਲ੍ਹ ਚ ਬੰਦਾ ਬੈਠਾ ਉਹਦੀ ਗੱਲ ਦਲੀਲ ਬਿਲਕੁਲ ਠੀਕ ਸੀਗੀ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਵੀ ਕੋਈ ਗੱਲ ਠੀਕ ਆ ਕਿ 28 ਸਾਲ ਉਹਦੀ ਡਬਲ ਉਮਰ ਕੈਦ ਸਬਮਿਟ ਹੁੰਦੀ ਆ 14 ਸਾਲ ਦੀ ਉਮਰ ਕੈਦ ਹੁੰਦੀ 20 ਸਾਲ ਦੀ ਉਮਰ ਹੋਵੇ ਨਾ ਉਮਰ ਕੈਦ ਕਹਿੰਦੇ ਉਹਨੂੰ ਤੇ ਉਹਦੀ ਕੱਟ ਕਟਾ ਕੇ ਜਿਹੜੀ 14 ਸਾਲ ਰਹਿ ਜਾਂਦੀ ਹੈ ਤੇ 28 ਸਾਲ ਹੋ ਗਏ ਉਹਨੂੰ ਡਬਲ ਹੋ ਗਈ ਉਹਦੀ ਇਹੀ ਗੱਲ ਵੀ ਅਜੇ ਤੱਕ ਉਹਦੀ ਫਾਂਸੀ ਜਿਹੜੀ ਆ ਉਹ ਬਰਕਰਾਰ ਤੇ ਫਾਂਸੀ ਵਾਲੇ ਸੈੱਲ ਦੇ ਵਿੱਚ ਪਿਛਲੇ 16 ਸਾਲਾਂ ਤੋਂ ਬੰਦ ਆ ਹਨੇਰੇ ਦੇ ਵਿੱਚ ਇਸ ਕਰਕੇ ਮੈਂ ਸੋਚਦਾ ਉਹਦੀ ਵਿਲ ਪਾਵਰ ਕਿੰਨੀ ਪਊਗੀ ਬੰਦੇ ਦੀ ਜਿਹੜਾ ਫਿਰ ਵੀ ਉੱਥੇ ਆਪਣਾ ਗੁਜ਼ਾਰਾ ਕਰ ਰਿਹਾ ਜਿੰਦਾ ਹੋਇਆ ਅੱਜ ਜਿੱਦਣ ਉਹਦੀ ਫਾਂਸੀ ਦੀ ਸਜ਼ਾ ਚੇਂਜ ਹੋ ਜੂਗੀ ਉਮਰ ਕੈਦ ਦੇ ਵਿੱਚ ਉਹਨੂੰ ਪਰੋਲ ਵੀ ਮਿਲੇਗੀ ਉਹਦੀ ਰਿਹਾਈ ਦਾ ਵੀ ਜਿਹੜਾ ਵਾ ਉਹ ਇੱਕ ਸਾਧਨ ਬਣ ਜਾਏਗਾ ਜੀ ਇਸ ਕਰਕੇ ਅਜੇ ਉਹਦੀ ਉਮਰ ਕੈਦ ਨਹੀਂ ਬਣੀ ਉਮਰ ਕੈਦ ਹੋਣ ਦਿਓ ਪਹਿਲਾਂ ਫਿਰ ਗੱਲ ਕਰਾਂਗੇ ਆਪਰੇਸ਼ਨ ਮੁਖਬਰ ਬਾਰੇ ਕੀ ਕਹਿਣਾ ਚਾਹੋਗੇ ਵਾਈਟ ਅਪ ਕਰਾਂਗੇ ਕੀ ਕਹਿਣਾ ਚਾਹੋਗੇ
ਆਪਰੇਸ਼ਨ ਮੁਖਬਰ ਹੈ ਜੀ, ਇਹਨਾਂ 5000 ਮੁਖਬਰ ਭਰਤੀ ਕਰਨੇ ਆਪਣੇ, ਉਹਦੇ ਵਿੱਚ ਇਹਨਾਂ ਨੇ ਵੀ ਤੁਹਾਨੂੰ ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ, ਮੁਹੱਲਿਆਂ ਦੇ ਵਿੱਚੋਂ ਉਹ ਸੂਚਨਾ ਦੇਣਗੇ ਆ ਕੇ ਵੀ ਕੌਣ ਆ ਕੇ ਜਿਹੜਾ ਵਾ ਉਹ ਇੱਥੇ ਨਸ਼ਾ ਵੇਚਦਾ। ਉਹਨਾਂ ਨੂੰ ਥੋੜਾ ਬਹੁਤ ਪੇ ਵੀ ਕੀਤਾ ਜਾਏਗਾ, ਆਮ ਤੌਰ ਤੇ ਮੁਖਬਰ ਨੂੰ ਪੇ ਨਹੀਂ ਕਰਦੇ, ਮੁਖਬਰ ਦੇ ਕਹਿੰਦੇ ਬੰਦਾ ਛੱਡ ਕੇ ਉਹਨੂੰ ਕਹਿੰਦੇ ਭਾਈ ਤੂੰ ਲੈਣਾ ਕੁਛ ਅੱਧੋ ਤਾਂ ਕਰ ਲੈ, ਪੁੱਛ ਲੈ ਤੂੰ ਸਾਨੂੰ ਦੇ ਦੇ, ਤੂੰ ਆਪਣਾ ਗੁਜ਼ਾਰਾ ਕਰ। ਪਹਿਲਾਂ ਕਰਦੇ ਹੁੰਦੇ ਇਹ 5000 ਮੁਖਬਰ, ਇਹ ਮੁਖਬਰ ਜਿਹੜੇ ਨੇ ਇਹ ਦੱਸਣਗੇ ਜਾ ਕੇ ਉਹਨਾਂ ਨੂੰ ਵੀ ਇਹ ਗੱਲ ਹੈਗੀ ਹੈ ਜੀ, ਫੋਨ ਕਰਨਗੇ ਜਾਂ ਦੱਸਣਗੇ ਵੀ ਇਹ ਬੰਦਾ ਨਸ਼ਾ ਵੇਚਦਾ, ਇਸ ਵੇਲੇ ਵੇਚ ਰਿਹਾ ਜੀ, ਫੜ ਲਓ ਆ ਕੇ। ਲੇਕਿਨ ਕੀ ਪੁਲਿਸ ਨੂੰ ਪਤਾ ਨੀ ਨਸ਼ਾ ਕੌਣ ਵੇਚਦਾ? ਮੁਖਬਰ ਫੜਾਊਗਾ, ਮੁਖਬਰ ਛੁਟਾਊਗਾ ਤੇ ਫਿਰ ਦਿਹਾੜੀ ਬਣਾਊਗਾ, ਮੰਡ ਕੇ ਖਾਵਾਂਗੇ। ਪਰਸੋਂ ਦੀ ਇੰਟਰਵਿਊ ਆ ਪੂਰਨ ਵਿਜੇ ਪ੍ਰਤਾਪ ਦੀ, ਉਹਨੇ ਇਹ ਗੱਲ ਕਹੀ ਆ ਵੀ 3 ਮਹੀਨਿਆਂ ਦੇ ਵਿੱਚ ਨਸ਼ੇ ਜਿਹੜੇ, ਨਸ਼ਾ ਮੁਕਤ ਪੰਜਾਬ ਹੋ ਸਕਦਾ ਜੇ ਕੋਈ ਕਰਨਾ ਚਾਹੇ ਜੇ। ਕੋਈ ਵੱਡੀ ਗੱਲ ਨੀ, ਪੁਲਿਸ ਨੂੰ ਸਭ ਕੁਝ ਪਤਾ, ਨਸ਼ੇ ਕਿੱਥੇ ਵਿਕਦੇ ਕਿੱਥੇ ਨਹੀਂ ਵਿਕਦੇ, ਬਿਲਕੁਲ ਸਹੀ। ਤੇ ਪੁਲਿਸ ਵਾਲੇ ਕੀ ਕਰਦੇ ਆ, ਜਿਹੜੇ ਗ੍ਰਾਮ ਦੋ ਵਗੈਰਾ ਜਿਹੜੇ ਮਰੀਜ਼ ਨੇ, ਜਿਹੜੇ ਖਾਂਦੇ ਨੇ ਉਹ ਮਰੀਜ਼ ਨੇ, ਉਹਨਾਂ ਦੇ ਇਲਾਜ ਦੀ ਲੋੜ ਆ, ਉਹਨਾਂ ਨੂੰ ਚੁੱਕ ਕੇ ਲੰਘ ਜਿਹਦਾ ਸੁੱਟ ਜਾਂਦੇ, ਜਿਹੜੇ ਵੱਡੇ ਵੱਡੇ ਮੁਖ, ਜਿਹੜੇ ਵੱਡੇ ਵੱਡੇ ਸਮਗਲਰ ਨੇ ਸੁੱਟਾਂ ਮਾਰਦੇ, ਬਿਲਕੁਲ। ਇਸ ਕਰਕੇ ਖਰਚਾ ਹੋਰ ਪਊਗਾ ਪੰਜਾਬ ਦੇ ਉੱਤੇ, 5000 ਜਿਹੜੇ ਬੰਦੇ ਨੇ ਜਿਹੜੇ ਇਹ ਮੁਖਬਰ ਨੇ, ਖਰਚਾ ਵੀ ਪਊਗਾ, ਮੁਖਬਰ ਮੁਖਬਰੀ ਕਰੂਗਾ, ਜੇਕਰ ਮੁਖਬਰ ਦੀ ਮੁਖਬਰੀ ਦੇ ਉੱਤੇ ਕੋਈ ਮਾੜਾ ਮੋਟਾ ਅੜਿੱਕੇ ਚੜ੍ਹ ਜਾਂਦਾ, ਅੜਿੱਕੇ ਚੜ੍ਹ ਗਿਆ ਤੇ ਫਿਰ ਥਾਣੇਦਾਰ ਦੀ ਬੱਲੇ ਬੱਲੇ, ਤੇ ਮੁਖਬਰ ਨੂੰ ਤਾਂ ਫਿਰ ਜੁੱਤੀਆਂ ਪੈਣਗੀਆਂ ਜਦੋਂ ਪਤਾ ਲੱਗ ਗਿਆ ਵੀ ਮੁਖਬਰੀ ਕੀਤੀ ਇਹਨੇ। ਪਤਾ ਹੀ ਹੈ ਨਾ, ਪਹਿਲਾਂ ਕਰਦੇ ਹੁੰਦੇ ਮੁਖਬਰ ਨੂੰ ਜੁੱਤੀਆਂ ਕਿੰਨੀਆਂ ਪੈਂਦੀਆਂ ਜੀ, ਉਹ ਅੰਦਰ ਅੰਡਰਗਰਾਊਂਡ ਕੰਮ ਕਰੂਗਾ, ਅੰਡਰਗਰਾਊਂਡ ਕੰਮ ਕਰਕੇ ਹੋ ਸਕਦਾ ਉਹਦੀ ਆੜ ਹੇਠ ਉਹ ਕਈ ਕੁਝ ਕਰੂਗਾ। ਹਾਂਜੀ, ਤੇ ਪੁਲਿਸ ਨੂੰ ਤਾਂ ਪਹਿਲਾਂ ਹੀ ਪਤਾ, ਪੁਲਿਸ ਨੂੰ ਮੁਖਬਰ ਦੀ ਕੀ ਲੋੜ ਆ, ਪੁਲਿਸ ਨੂੰ ਪਤਾ ਹੀ ਆ ਵੀ ਕਿੱਥੇ ਕੀ ਕੁਝ ਹੁੰਦਾ ਕੀ ਨਹੀਂ ਹੁੰਦਾ, ਉੱਥੋਂ ਇਹ ਕੰਨੀ ਬਤਲਾ ਦਿੰਦੇ ਨੇ ਜਿਵੇਂ ਮਹੀਨਾ ਭਰਿਆ ਜਾਂਦਾ ਉੱਥੇ। ਅਸੀਂ ਤਾਂ ਵੇਖਿਆ ਕਿ ਲੋਕ ਸ਼ਰੇਆਮ ਸ਼ਰੇਆਮ ਉੱਥੇ ਤੱਕੀਆਂ ਰੱਖ ਕੇ ਸਮਾਨ ਵੇਚਦੇ ਹੁੰਦੇ ਸੀ, ਤੇ ਥਾਣੇਦਾਰ ਦੀ ਜ਼ਰੂਰਤ ਨਹੀਂ ਹੁੰਦੀ, ਲਾਗੋ ਦੀ ਲੰਘ ਜਾਂਦੇ ਹੁੰਦੇ ਸੀ। ਬਿਲਕੁਲ ਜੀ, ਬਿਲਕੁਲ। ਹਾਂਜੀ, ਖੈਰ, ਬਹੁਤ ਸ਼ੁਕਰੀਆ ਪੱਟੀ ਸਾਹਿਬ, ਬੜਾ ਵਧੀਆ ਲੱਗਾ। ਔਰ ਸਮਾਂ ਆਪਣੇ ਚਾਲੇ ਚੱਲਦਾ ਜਾ ਰਿਹਾ, 12 ਵਜ ਚੱਲੇ ਨੇ, ਸਵੇਰੇ ਮਿਲਦੇ ਹਾਂ ਫਿਰ। ਅਬਰਾਖਾ, ਸਤਿ ਸ੍ਰੀ ਅਕਾਲ, ਸ਼ੁਕਰੀਆ। ਤੁਸੀਂ ਸੁਣ ਰਹੇ ਹੋ ਚਾਵਲਾ ਨਿਊਜ਼ ਨੈਟਵਰਕ ਟੋਰਾਂਟੋ, CNN ਟੋਰਾਂਟੋ।